मिन शैतान रजीम बिस्मिल्लाहिर रहमानिर रहीम। अस्सलाम वालेकुम दोस्तों, आप देख रहे हैं अतमाद टीवी और मैं हूं आपका दोस्त मंजूर अहमद। दोस्तों की खिदमत में हाजिर हुए हैं भाई मजहर अली। भाई का नाम है रहायश नदी आबादी खुंगरा, तहसील तांदलियांवाला, जिला फैसलाबाद। फैसलाबाद तो तांदलियांवाला, तांदलियांवाला तो रहम शाह कंजवानी रोड के उपर आई है, एक आंदा गंडास चौक, गंडास चौक तो एक कारपेट रोड आ रहा, सड़िया पुल, बेदिया चौक, तो नाल आबादी खुंगरा। भाई मजहर दी माशाल्लाह हर हफ्ते दे दो दिन की वीडियो लगती है, एक जुमातुल मुबारक दी और एक सोमवार दे दिन दी। पिछली वीडियो लगे सी जुमातुल मुबारक दी, उहदे विच जानवर दिखाया सन 9 तो 10। बाकी इंशाल्लाह उन्हां जानवरां दी जिथे जिथे सेल होन जिस तरह गए उन्होंने डिटेल भाई मजहर आप ही दस दें। अज सोमवार का दिन है, 13 तारीख है, 13 तारीख 6वां महीना जून का 2022। भाई मजहर की वीडियो लगा रहे जानवर अज अपना मजहर जानवर 7 जानवर की वीडियो लगा रहे हैं। इंशाल्लाह जानवरों की डिटेल गल्लां बातां नाल नाल ही दसने। उस तो पहले दोस्तों अपने इस चैनल को करना है सबसक्राइब, तो दोस्तों के नाल वीडियो शेयर करना, लाइक करना और माशाल्लाह का कमेंट जरूर करना। शुक्रिया उन्होंने दोस्तों का अदा करना जेडे दोस्त अपने सतमार टीवी चैनल से मेरे से भाई मजहर से और दीगर दोस्तों से यकीन भरोसा करके जानवर खरीदने अल्लाह पाक उन्होंने नसीब करे। खसूसन दुआ गो उन्होंने दोस्तों के वास्ते जेडे दोस्त अपने इस मुल्क पाकिस्तान तो बाहर किसी भी मुल्क रिजक की खातिर अल्लाह पाक उन्होंने रिजके हलाल बरकत पाए, अल्लाह पाक हसदिया वसदिया के खुश आबाद रखे, अपने हिफ्जो अमान दे विच रखे। दोस्तों के तावन के नाल तुहाडी अपना इस जिहड़ा तगदो दे नाल कि जितना तुसी अलहमदुलिल्लाह साडे नाल तावन कर रहे, असीं भी मेहनत कर रहे हैं, कोशिश कर रहे हैं कि जिन्ना हो सकीए जिथे जाइए अच्छे जानवर आन, नसली जानवर आन और दुध वाले आन, और कोशिश सब तो ज़्यादा यही होंगी है मेन के इन्हां दे जितना क हो सके हालात इलाके चैनलों के मुताबिक रेट जितना हो सके कम तो कम होवन। बाकी अल्लाह पाक खैर करे, गल्लां नसीब दियां ए लेना देना मुकद्दर है। वीडियो ने शुरू तो एंड तक वेखना है, दोस्तों तक पहुँचाना है, शेयर करना है, बाकी तो नसीब मुकद्दर है। माशाल्लाह भाई मजहर दे हर हफ्ते दे विच जानवर सेल हो रहे हैं, अल्लाह पाक खैर करे 15 तो 20 हर हफ्ते दे विच एक वीडियो दे 7-8 और दोवां वीडियो दे माशाल्लाह 15 तो 20 जानवर अच्छा काम कर रहे हैं, अल्लाह पाक इन्हां दे काम कारोबार च बरकत पाए। बाकी इंशाल्लाह मुद्दे दीआं गल्लां के जानवर नाल नाल दिखाने, नंबर है मेरा 0341484596। व्हाट्सएप ਤੇ ਲੋਕਲ ਨੰਬਰ ਹੈ ਭਾਈ ਮਜ਼ਰ, ਆਪਣਾ ਨੰਬਰ ਦੱਸਣ, ਬਾਕੀ ਜਾਨਵਰ ਨਾਲ ਨਾਲ ਦਿਖਾਉਂਦੇ ਆ ਜੀ। ਨੰਬਰ 0344429538 ਜੀ, ਇਹ ਵਾਟਸਐਪ ਹੀ ਲੋਕਲ ਨੰਬਰ ਹੈ। ਪਿਛਲੇ ਜਾਨਵਰਾਂ ਦੇ ਪਿਛਲੇ ਜਾਨਵਰ ਭਾਈ ਮਨਜ਼ੂਰ 10 ਜਾਨਵਰ ਸੀਗੇ, ਬਲਕਿ 13 ਜਾਨਵਰ, 3 ਪਹਿਲੇ ਸੇਲ ਹੋ ਗਏ ਸੀਗੇ, 10 ਵੀਡੀਓ ਲਗਾਏ ਸੀਗੇ, ਠੀਕ ਹੈ, 10ਵਾਂ ਦੇ ਵਿੱਚ 10 ਮਾਸ਼ਾਅੱਲਾ ਸੇਲ ਹੋਏ ਆ, ਠੀਕ ਹੋ ਗਿਆ। 3 ਜਾਨਵਰ ਗਏ ਸ਼ਾਮ ਸਾਹ ਫੈਸਲਾਬਾਦ ਦੇ ਵਿੱਚੋਂ, ਠੀਕ ਹੋ ਗਿਆ। ਇੱਕ ਜੋਟੀ ਗਈ ਗੁਜਰਾਂ ਵਾਲੇ ਲੱਖੜ ਮੰਡੀ, ਠੀਕ ਹੋ ਗਿਆ। 3 ਜਾਨਵਰ ਦੂਸਰੇ ਗੁਜਰਾਤ ਗਏ, ਠੀਕ ਹੈ ਜੀ, ਗੁਜਰਾਤ ਖਾਰੀਆਂ ਮੇਨ, ਠੀਕ ਹੈ, ਸ਼ਹਿਰ ਦੇ ਵਿੱਚ ਹੀ, ਠੀਕ ਹੈ। ਤੇ ਬਕਾਇਆ 2 ਜੋਟੀਆਂ ਫਿਰ ਫੈਸਲਾਬਾਦ ਆਪਣੀਆਂ ਗਈਆਂ, ਮਤਲਬ 1 ਜੋਟੀ ਉਕਾੜੇ ਗਈ ਹੈ। ਮਕਸਦ ਗੱਲ ਕਰਨ ਦਾ ਮਕਸਦ ਭਾਈ ਮਨਜ਼ੂਰ ਇਹ ਹੈ ਕਿ ਅਲਹਮਦੁਲਿਲਾ 10 ਵਾਲੀ ਵੀਡੀਓ ਲਾਈ, 10 ਦੇ 10 ਸੇਲ ਹੋ ਗਏ। ਹਰ ਵੀਡੀਓ ਤੋਂ ਇਲਾਵਾ 8 ਤੋਂ 9 ਜਾਨਵਰ ਹਫ਼ਤੇ 'ਚ ਫਿਰ ਵੀ ਸੇਲ ਹੁੰਦੇ ਆ, ਮਾਸ਼ਾਅੱਲਾ। ਤੇ ਬਕਾਇਆ ਅਲਹਮਦੁਲਿਲਾ ਭਰਾਵਾਂ ਦਾ ਸ਼ੁਕਰੀਆ, ਮਿਹਰਬਾਨੀ ਹੈ ਜਿਹੜਾ ਮੇਰੇ ਤੇ ਔਰ ਤੁਹਾਡੇ ਤੇ ਦੂਗਰ ਦੋਸਤ ਜਿੰਨੇ ਵੀ ਦੋਸਤ ਹੈ ਇਤਮਾਦ ਕੀਤਾ, ਮੈਂ ਭਰਾਵਾਂ ਦਾ ਸ਼ੁਕਰੀਆ ਅਦਾ ਕਰਦਾ, ਠੀਕ ਹੋ ਗਿਆ। ਬਕਾਇਆ ਸੋਰੀ 5 ਮੱਝਾਂ ਤੇ 2 ਗਾਈਆਂ ਤਰੋਕੜਾ ਜੀ ਲਿਆ ਵਾਲਾ ਪਾ ਖਿਆਲ ਕਰੇ ਜਾਨਵਰ ਜੀ। ਪਹਿਲੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ ਮਦਰ ਭਾਈ, ਭਾਈ ਮਨਜ਼ੂਰ ਅੱਲਾ ਕਰੇ ਖੈਰ ਗੱਲਾਂ ਖੈਰ ਦੀਆਂ ਜੀ। ਤਸੱਲੀ ਨਾ ਬਖੇ ਨਾ ਮਦੂ ਚਲ, ਮੈਂ ਰਾਤ ਹੀ ਮੈਂ ਸੁਈ ਹੋਈ ਆ। ਪਹਿਲੀ ਗੱਲ ਇਹ ਤੁਸੀਂ ਵੀ ਵੇਖਦੇ ਪਏ ਹੋ, ਭਰਾਵਾਂ ਨੂੰ ਵੀ ਗੱਡੀ ਆ ਗਈ ਵਿਖਾਈ ਹੈ ਜੀ, ਵਿਖਾਣੀ ਹੈ ਲੱਗੀ ਸੀ, ਮੈਂ ਮਾਲ ਬਿਲਕੁਲ ਹੁਣ ਆਉਂਦਾ ਪਿਆ, ਮਾਲ ਦੀ ਚਵਾਈ ਹੋਈ ਹੋਈ ਹੈ, ਠੀਕ ਹੈ ਠੀਕ ਹੈ, ਮਾਲ ਦੀ ਚਵਾਈ ਹੋਈ, ਰਾਤ ਹੀ ਮੈਂ ਸੁਈ ਮਗਰ ਕੱਟਾ, ਠੀਕ ਹੋ ਗਿਆ। ਪੂਰੀ ਕਾਲੀ ਮੁਸ਼ਕੀ
ਠੀਕ ਹੈ, ਬਕਾਇਆ ਮਾਜ ਨੂੰ ਜਿੰਦ ਜਾਨ ਕੱਦ ਤੇ ਮਾਜ ਦੀ ਲੰਬਾਈ ਵਿਖਾਈ ਡੋ ਕਿ ਵਾਕਈ ਜੇ ਹਾਥੀ ਹੈ ਜਾਂ ਨਹੀਂ ਹੈ। ਸਹੀ ਹੋ ਗਿਆ ਜੀ, ਦੂਜਾ ਵਾਰਾ ਸੂਈ ਏ, ਰਾਤ ਦੀ ਸੂਈ ਏ, ਬੋਲਾ ਚੁਆਈ ਹੋਇਆ ਜੀ, ਇਹਦਾ ਕਿੰਨਾ ਚੁਆਈ ਕੀਤਾ ਜੀ? ਬੋਲਾ ਭਾਈ ਮਨ ਤੂੰ ਜਿਹੜਾ ਰਾਤੀ ਨਿਕਲਿਆ ਸੀਗਾ ਇਤਰੇ 8 ਕਿਲੋ ਬੋਲਾ ਨਿਕਲਿਆ ਸੀਗਾ, ਠੀਕ ਹੋ ਗਿਆ? ਠੀਕ ਏ, ਤੇ ਜਿਹੜਾ ਸਵੇਰ ਨਿਕਲਿਆ ਬੋਲਾ ਜਿਹੜੀ ਮੈਂ ਚੋ ਕੇ ਲਿਆ, ਠੀਕ ਹੋ ਗਿਆ ਜੀ? ਉਸਲੇ ਬੋਲਾ ਸੀਗਾ 6 ਸਾਢੇ 6 ਮਗਰ ਕੱਟਾ ਜੀ, ਆ ਮਗਰ ਕੱਟਾ ਤਾਜ਼ਾ ਜਿਹੜਾ ਆ ਖਾਣ ਲਾੜੂਆ, ਠੀਕ ਸਹੀ ਹੋ ਗਿਆ ਜੀ। ਤੇ 6.5 ਕਿਲੋ ਸੁਬਾ, ਮਤਲਬ ਜੀ ਮੇਰੀ ਗਾਰੰਟੀ ਇਹਦੀ ਹੋਏਗੀ 15-16 ਕਿਲੋ ਦੀ। ਉਹ ਨਹੀਂ ਵੇਖੋ ਸੀਲ ਲੈ, ਰਾਤ ਦੀ ਸੂਈ 15-16 ਕਿਲੋ ਦੀ ਪੇਮੈਂਟ ਤੁਹਾਨੂੰ ਗਾਰੰਟੀ ਹੈ ਕਿ ਮਾਜ ਵਿਖਾ ਦੋ ਪੂਰੀ ਕਾਲੀ ਮੁਸ਼ਕੀ। ਮਾਸ਼ਾਅੱਲਾ ਜੀ, ਤੇ ਬਕਾਇਆ ਮਾਜ ਨੂੰ ਤਗੜੀ ਮਾਸ਼ਾਅੱਲਾ ਜੁਸੇ ਵਜੂਦ ਵਾਲੀ ਮਾਜ ਜੇ ਪੁੱਠਾ ਮਾਜ ਨੂੰ ਵਿਖਾਓ, ਅੱਲਾ ਦੇ ਕੋਨਾ ਚੰਗਾ ਪੁੱਠਾ ਤੇ ਪੂਰੀ ਕਾਲੀ ਮੁਸ਼ਕੀ ਨਹੀਂ ਮਾਜ, ਮਾਸ਼ਾਅੱਲਾ ਮਾੜੀ ਨਹੀਂ ਕੱਲਾ ਹਯਾਤੀ ਕਰੇ ਜਸ ਡੇਰੇ ਜਾਏਗੀ ਇੱਕ ਵਾਰੀ ਗੁੰਜੇਗੀ ਮਾਜ, ਅੱਲਾ ਦੇ ਕੋਨਾ। ਚਲੋ ਅੱਲਾ ਪਾ ਖੈਰ ਕਰੇ ਗੱਲਾਂ, ਖੈਰ ਦੀਆਂ ਤਾਂ ਨਸੀਬ ਦੀਆਂ ਗੱਲਾਂ ਕਿ ਜਾਨਵਰ ਕਿੱਥੇ ਜਾਣਾ, ਲੇਕਿਨ ਇਹ ਆ ਕਿ ਜਿੱਥੇ ਚੀਜ਼ ਜਾਏ ਅਗਲੇ ਬੰਦੇ ਦੁਆ ਦੇਣ। ਦੂਰ ਗੱਲਾਂ ਨਾ ਨਹੀਂ, ਸਿਆਪ ਕੰਮ ਉਹ ਜਿਹੜਾ ਕਰਕੇ ਵਿਖਾਈਏ, ਕੁਝ ਮਜ਼ਾ ਆਉਂਦਾ ਲੱਗੀ ਸਮਝ, ਜਿਹੜਾ ਕੋਈ ਯਾਦ ਵੀ ਕਰੇ ਕਿ ਯਾਰ ਫਲਾਣੀ ਜੇ ਕੋਈ ਜਾਨਵਰ ਲਿਆਂਦਾ ਕੋ ਸਾਨੂੰ ਵੀ ਦੱਸੀ ਸੀ ਉੱਥੇ ਵੀ ਜਾਣਾ, ਮਜ਼ਾ ਤੇ ਉਹ ਗੱਲ 'ਚ ਆਉਂਦਾ ਹੈ ਲੱਗੀ ਸਮਝ। ਤੇ ਜੇ ਬਕਾਇਆ ਮਾਜ ਅੱਲਾ ਦੇ ਹੁਕਮ ਨਾ, ਤੇ ਜੇ ਪੂਰਾ ਹਾਥੀ ਹੈ ਜਾਂ ਨਹੀਂ ਹੈ। ਸਹੀ ਹੋ ਗਿਆ ਜੀ, 15-16 ਕਿਲੋ ਦੁੱਧ ਦੀ ਚੁਆਈ ਕਰਵਾ ਕੇ ਕਰਾ ਬੋਲੇ ਜੀ, ਰਾਤ ਦਾ ਬੋਲੇ ਹਣਾ ਦੀ ਸਾਫ ਛੱਟਾ ਫਾਰ ਗਿਲਟੀ ਮਰੋੜੀ ਚੁਆ ਪਸਮਾ ਉਸ ਚੀਜ਼ ਦੀ, ਓਕੇ ਓਕੇ ਗਾਰੰਟੀ ਭਾਈ ਮਨਜ਼ੂਰ। ਸਹੀ ਹੋ ਗਿਆ, ਮੂੰਹ ਦੀ ਸ਼ਰਾਬ ਦੋਸਤਾਂ ਨੇ ਦੇਖ ਲਈ ਆ, ਅਲਹਮਦੁਲਿਲਾ ਜੇ ਮਾਜ ਦੀ ਕੀਮਤ ਸੁਣ ਜਾਣਗੇ ਜੀ ਤੇ ਪਰ ਜੱਗ ਹੈਰਾਨ ਹੋ ਜਾਏਗਾ, ਚੈਨਲ ਵਾਲੇ ਨਹੀਂ ਜੀ ਪੂਰਾ ਪਾਕਿਸਤਾਨ ਬਾਹਰਲੇ ਮੁਲਕ ਖਾਤਾ ਕਰੇ, ਲੋਕੀ ਹੈਰਾਨ ਹੋ ਜਾਂਦੇ ਮੈਂ ਜਿਹੜੀ ਕੀਮਤਾਂ ਕੀ ਚੱਲਦੀਆਂ ਪਈਆਂ। ਅੱਲਾ ਪਾਕ ਖੈਰ ਕਰੇ ਜੀ, ਕੀਮਤਾਂ ਉਹ ਕਰਨੀਆਂ ਮਜ਼ਰ ਭਾਈ ਜਿੱਥੇ ਨਾ ਮਨਜ਼ੂਰ ਦੋਸਤ ਖੁਸ਼ ਹੋ ਕੇ ਲੈਣਾ ਦੇਣਾ ਮੁਕੱਦਰ ਹੈ ਕਿ ਦੋਸਤ ਖੁਸ਼ ਹੋ ਕੇ ਕਮੈਂਟ ਕਰ ਛੱਡਣ ਜਾਂ ਫੋਨ ਕਰ ਜੀ ਦੱਸਾਂ ਮੈਨੂੰ ਵੀਡੀਓ ਲੱਗੀ ਆ ਜੀ ਇਹ ਤੁਹਾਨੂੰ ਪਤਾ ਰਾਤ ਰਾਤ ਦੂਧ ਮਤਲਬ ਰਾਤ ਰਾਤ ਮਾਲ 9 ਦਿਨੋਂ ਸੇਲ ਹੋ ਗਿਆ ਠੀਕ ਜੀ ਇਸ ਵਾਰ ਵੀ ਅਲਹਮਦੁਲਿਲਾ ਕੰਮ ਹੋ ਕਰੀਏ ਕਿਹੜਾ ਫੋਨ ਆਵਣ ਤੇ ਬਿਆਨੇ ਆਵਣ ਜੀ ਮੁੱਲ ਨਾ ਆਵਣ ਲੱਗੀ ਚਲੋ ਅੱਲਾ ਪਾਕ ਖੈਰ ਕਰੇ ਬੋਲੋ ਜੀ ਕੀ ਮਤਲਬ 2,95,000 ਰੁਪਇਆ 2,95,000 ਮਾਸ਼ਾਅੱਲਾ ਐਡੀ ਵੱਡੀ ਮੱਝ ਨੂੰ ਤੇ ਅੱਜ ਕੱਲ ਦੇ ਦੌਰ ਦੇ ਵਿੱਚ ਦੋਸਤੇ ਮੈਂ ਨਹੀਂ ਆਖਦਾ ਕਿ ਬਾਈ ਮਦਰ ਦੇ ਥੋੜਾ ਰੇਟ ਹੈ ਜਾਂ ਜ਼ਿਆਦਾ ਰੇਟ ਹੈ ਇਹ ਦੋਸਤਾਂ ਨੇ ਖੁਦ ਫੈਸਲਾ ਕਰ ਲੈਣਾ ਕਿ ਜਾਨਵਰ ਅੱਗੇ ਰੱਖ ਲੈਣਾ ਤੇ ਰੇਟ ਵੀ ਅੱਗੇ ਰੱਖ ਲੈਣਾ ਔਰ ਫੈਸਲਾ ਦੋਸਤਾਂ ਦੇ ਸੱਟ ਦੇਣਾ ਮਨਜ਼ੂਰ ਥਣ ਵਹਾ ਜੇ ਆਮ ਨਹੀਂ ਲੱਗਾ ਤੇ ਮੋੜ ਗੱਲ ਕਰੋ ਲਾਟੂ ਵਾਲਾ ਗੋਲ ਥਣ ਗੇਟ ਕਰਦੀ ਫਾਲ ਲੱਗੀ ਹੋਈ ਅੱਲਾ ਮਦਰ ਭਾਈ ਗੁੰਜਾਇਸ਼ ਤੁਸੀਂ ਪਹਿਲੇ ਹੀ ਕੋਈ ਨਹੀਂ ਛੱਡੀ ਲੇਕਿਨ ਇੰਨਾ ਕ ਹੱਕ ਮੇਰਾ ਬਣਦਾ ਕਿ ਦੋਸਤਾਂ ਵਾਸਤੇ ਕਿਰਾਇਆ ਖਰਚਾ ਕਹਿਣ ਤੋਂ ਇਲਾਵਾ ਰੁਪਇਆ 5 ਭਰਾਵਾਂ ਨੂੰ ਹੋਰ ਛੱਡ ਕੇ ਰੁਪਇਆ 2,90,000 ਰੁਪਇਆ ਸਹੀ ਹੋ ਗਿਆ ਤੇ ਮਜ਼ੀਦ ਆਇਆ ਦੋਸਤਾਂ ਦੇ ਨਾਲ ਦੋਸਤਾਂ ਨਾਲ ਵੀ ਇਨਸ਼ਾਅੱਲਾ ਕਰਾਂਗੇ ਕੋ ਮਜ਼ੀਦ ਪਿਆਰ ਮੁਹੱਬਤ ਕਰ ਛੱਡੋ ਗੁੰਜਾਇਸ਼ ਇਹ ਨਹੀਂ ਹੈ ਰੇਟ ਤੁਹਾਡਾ ਮਾਸ਼ਾਅੱਲਾ ਬਿਲਕੁਲ ਮਾਕੂਲ ਤੇ ਮناسب ਹੈ ਲੇਕਿਨ ਇਹ ਸਿਰਫ ਔਰ ਸਿਰਫ ਖਰਚਾ ਛੱਡਣਾ ਦੋਸਤਾਂ ਨੂੰ ਜਿਹੜਾ ਦੋਸਤਾਂ ਨੇ ਕਰਕੇ ਆ ਜਾਣਾ ਭਾਈ ਮਨਜ਼ੂਰ ਜੀ ਗੁੰਜਾਇਸ਼ ਅੱਗੇ ਵੀ ਨਹੀਂ ਜੱਗ ਫੇਰ ਲੈਣ ਅੱਜ ਰੇਟ ਨਾ ਲੱਭਣਗੇ ਅੱਲਾ ਦੇ ਕੋਨਾ ਅੱਗੇ ਤੇ ਅੱਗੇ ਵੀ ਨਹੀਂ ਮੈਂ ਰੇਟ ਕੀਤੇ ਜੀ ਲੇਕਿਨ ਜੇ ਭਰਾਵਾਂ ਨੂੰ ਰੁਪਇਆ 3,000 ਹੋਰ ਛੱਡਿਆ ਆ ਯਾਦ ਕਰ ਸਕਦੇ ਵਾਕਈ 2,87,000 ਜੀ 80,000 ਰੁਪਿਆ ਰੇਟ ਕੋਈ ਨਹੀਂ ਅੱਲਾ ਦੇ ਕੋਨਾ ਮਜ਼ੀਦ ਆਇਆ ਦੋਸਤਾਂ ਨਾਲ ਹੋ ਜਾਏਗੀ ਦੀਦੀ ਯਾਰ ਇਨਸ਼ਾਅੱਲਾ ਫਿਰ ਵੀ ਹੋਏਗੀ ਜੀ ਲਿਆਓ ਅੱਗੇ ਜਾਨਵਰ ਜੀ ਅੱਗੇ ਦੂਸਰੇ ਨੰਬਰ ਤੇ ਜਾਨਵਰ ਦਿਖਾ ਰਹੇ ਹਾਂ ਜੀ ਮੈਂ ਤੁਹਾਨੂੰ ਦੂਸਰੇ ਨੰਬਰ ਤੇ ਵੀ ਮੈਂ ਦੂਸਰਾ ਸੂਆ ਸੂਣਾ ਲੱਗੀ ਸਮਝ ਠੀਕ ਹੈ ਲੱਗੀ ਸਮਝ ਦਿਨ ਮਾਜ ਕੱਢਦੀ 7-8 ਅੱਛਾ ਬਕਾਇਆ ਅੱਲਾ ਦੇ ਕੋਨਾ ਚ ਮਾਜ ਥੱਲੇ ਮੈਦਾਨ ਨਹੀਂ ਲਾਇਆ ਹੋਏ ਤੇ ਫਿਰ ਗੱਲ ਕਰ ਤੇ ਹੋਣ ਕੀ ਸਾਰੀਆਂ ਕਾਲੀਆਂ ਮੁਸ਼ਕੀਆਂ ਜੀ ਲੱਗੀ ਸਮ ਗੱਲਾਂ ਨਾ ਨਹੀਂ ਮੈਂ ਨੂੰ ਥਣ ਵਿਖਾ ਦਿਓ ਮੈਂ ਨੂੰ ਗੁੱਲ ਮਾਸ਼ਾਅੱਲਾ ਗੇਟ ਕਰਦੀ ਫਾਲ ਲੱਗੀ ਹੋਈ ਸੋਣ ਆ ਦੇ ਨੂੰ ਕੰਡਰਾ ਮਾਰੀ ਮਾਰ ਆ ਇਹ ਹੁਣ ਮਾਲ ਆਂਦਾ ਕੋਈ ਨਹੀਂ ਨਜ਼ਰ ਆ ਗਿਆ ਅੱਲਾ ਮਾਫ ਕਰ ਕੋ ਹਜੇ ਮਾਲ ਉਹ ਭੁੱਖਾ ਪਿਆਸਾ ਉਵੇਂ ਹੀ ਹੈ ਲੱਗੀ ਸਮਝ ਜੀ ਬਕਾਇਆ ਮਾਜ ਨੂੰ ਅਗਲੀ ਮਾਜ ਨੂੰ ਕੱਦ ਵੇਲ ਪੁੱਠਾ ਹੋ ਜੂ ਇੱਕ ਅੱਡੀ ਦੀ ਮਾਜ ਬਰੀਕ ਦੁੱਧ ਵਾਲੀ ਜੀ ਲੱਗੀ ਸਮਝ ਦੂਜਾ ਵਾਰਾ ਸੁਣੀ ਹੈ ਹਫਤਾ 10 ਦਿਨ ਲੈਂਦੀ ਹੈ ਸੁਣ ਨੂੰ ਜੀ ਆ ਤੇ ਬਾਕੀ ਆਪਣਾ ਅੱਲਾ ਪਾਕ ਖੈਰ ਕਰੇ ਦੋਸਤਾਂ ਨੇ ਲਿਬਾਸ ਵੇਖਣਾ ਠੰਡ ਦੇ ਸੋਹਣਾ ਲਿਬਾਸ ਲੱਗਾ ਹੋਇਆ ਅੱਲਾ ਦੇ ਕੋਨਾ ਸੋਹਣਾ ਹਵਾਨਾ ਸੋਹਣਾ ਥਣ ਲੱਗਾ ਹੋਇਆ ਲੱਗੀ ਸਮਝ ਜੀ ਬਕਾਇਆ ਮਾਜ ਨੂੰ ਪੁੱਠਾ ਵਜੂਦ
ਤੇ ਕਾਲੀ ਮੁਸ਼ਕੀ ਕੱਟ ਕਾਲੀ ਸਾਫ ਹੈ ਜੀ ਥਣਾ ਦੀ ਭਾਈ ਮਨਦੂਰ ਇਸ ਤਰ੍ਹਾਂ ਕਿ ਜਿਵੇਂ ਪਰਨਾਲਾ ਚ ਹੁੰਦਾ ਲਾਦੇ ਕੋਣੇ ਮਾਸ਼ਾ ਅੱਲਾ ਫਾਰ ਗਿਲਤੇ ਮਰੋੜੇ ਚਾ ਪਸਮਾ ਓਕੇ ਯਾਰ ਬਸ ਇਨਸ਼ਾਅੱਲਾ ਗਾਰੰਟੀ ਹੈ ਕਿ ਚੰਗੀ ਵੱਡੀ ਮੈਂ ਲਾਦੇ ਕੋਣਾ ਠੀਕ ਹੋ ਗਿਆ ਜੀ ਤੇ ਕੀ ਉਮੀਦ ਹੈ ਅੱਲਾ ਪਾ ਖੈਰ ਕਰੇ ਦੋ ਤੇ ਲਾਦੇ ਕੋਣਾ ਇਸ ਤਰ੍ਹਾਂ 18 ਸਿਰ ਦੀ ਗਾਰੰਟੀ ਹੋਏਗੀ ਠੀਕ ਹੋ ਗਿਆ ਸਹੀ ਹੋ ਗਿਆ ਜੀ ਪਹਿਲਾਂ ਹੋ ਕੇ ਕਿੰਨਾ ਕੁ ਦਿੰਦੇ ਰਹੀ ਪਹਿਲਾਂ ਹੋ ਕੇ 12 ਸਿਰ 13 ਸਿਰ ਮਾਜ ਤੋਂ ਦਿੰਦੀ ਰਹੀ ਠੀਕ ਹੋ ਗਿਆ ਅੱਲਾ ਪਾ ਖੈਰ ਮਾਜ ਦੇ ਮੂੰਹ ਤੇ ਪੈਂਦਾ ਪਿਆ 16 17 ਸਿਰ ਦੁੱਧ ਮੈਂ ਨਹੀਂ ਗੱਲਾਂ ਦਾ ਨਹੀਂ ਮਾਜ ਦੇ ਸਹੀ ਮੇਰੇ ਮੂੰਹ ਤੇ ਪੈਂਦਾ ਜਾਂ ਨਹੀਂ ਪੈਂਦਾ ਬਿਲਕੁਲ ਜੀ ਉਹ ਤਾਂ ਦੋਸਤਾਂ ਨੇ ਖੁਦ ਪਰਖ ਕਰ ਲੈਣੀ ਔਰ ਨਜ਼ਰ ਆ ਰਿਹਾ ਜੀ ਬੋਲੋ ਕੀਮਤ ਹੈ ਜੀ ਕੀਮਤ ਭਾਈ ਮਨਜ਼ੂਰ ਮਕੂਲ ਚ ਕੋਈ ਨਹੀਂ ਲੈ ਆਓ ਵਾਪਸ ਲੈ ਆਓ ਜਾਨਵਰ ਥੋੜੀ ਨਾ ਭਾਈ ਮਨਜ਼ੂਰ ਮਾਲ ਹੋਣਾ ਜਾਂ ਨਾ ਕਰਦਾ ਜੇ ਮਾਲ ਜੇ ਹੋਣਾ ਤਾਂ ਫਿਰ ਥੋੜਾ ਜਿਹਾ ਕਰਦਾ ਲੈ ਆਓ ਅਸੀਂ ਦੇਖੋ ਪਰੇਸ਼ਾਨੀ ਨਹੀਂ ਹੈ ਚਰਨ ਦੇਵੇ ਇੱਥੇ ਦਿਖਾ ਛੱਡ ਨਾਲੇ ਦੋਸਤ ਦੇਖ ਰਸੇ ਤੋਂ ਅੱਗੋਂ ਰੋਕ ਲਵੋ ਜੀ ਮਦਰ ਭਾਈ ਦੱਸੋ ਅੱਲਾ ਖੈਰ ਕਰੇ ਆਪਣਾ ਕੀਮਤ ਕਰਾਂਗਾ ਕੀਮਤ ਮਜ਼ਾ ਵੀ ਆਏਗਾ ਅਲਹਮਦੁਲਿਲਾ ਕੀਮਤ ਉਹ ਲੈ ਲੈਣੀ 2,85,000 ਰੁਪਏ ਮੈਂ ਲੈ ਲੈਣਾ 2,85,000 ਰੁਪਏ ਔਰ ਕੀਮਤ ਕੋਈ ਨਹੀਂ ਅਲਹਮਦੁਲਿਲਾ ਜਾਨਵਰਾਂ ਨੂੰ ਮਾਸ਼ਾਅੱਲਾ ਵੇਖ ਕੇ ਅੱਜ ਕੀਮਤ ਵਾਕਈ ਮناسب ਹੈ ਤੇ ਪਿਆਰ ਮੁਹੱਬਤ ਕਰਕੇ ਕੀ ਗੱਲ ਦੱਸੋ ਜੀ ਪੰਜ ਭਾਈ ਮਨਦੂਰ ਛੱਡ ਕੇ ਨਾ ਜੀ 2,80,000 ਰੁਪਏ ਕੀਮਤ ਕੋਈ ਨਹੀਂ ਜੱਗ ਫੇਰਨ ਨਾਲ ਲਾ ਦੇ ਹੁਕਮ ਨਾਲ ਚਲੋ ਮਜ਼ੀਦ ਆਇਆ ਦੋਸਤਾਂ ਦੇ ਨਾਲ ਕੋ ਮਾੜੀ ਮੋਟੀ ਭਾਈ ਮਨਦੂਰ ਹੋ ਜਾਏਗੀ ਦੇ ਦੇ ਆ ਹੋ ਜਾਏਗੀ ਜੀ ਲੈ ਆ ਵਗੇ ਜਾਨਵਰ ਜੀ ਅੱਗੇ ਤੀਸਰੇ ਨੰਬਰ ਤੇ ਜਾਨਵਰ ਦਿਖਾ ਰਹੇ ਹਨ ਜੀ ਮਦਰ ਭਾਈ ਭਾਈ ਮਨਦੂਰ ਤੀਸਰੇ ਨੰਬਰ ਤੇ ਝੋਟੀ ਦੂਸਰਾ ਸੂਆ ਸੂਈ ਆ ਠੀਕ ਹੈ ਰਾਤ ਦੀ ਸੂਈ ਹੋਈ ਹੈ ਠੀਕ ਹੋ ਗਿਆ ਵੀ ਠੀਕ ਹੈ ਮਗਰ ਇਹਦੇ ਕੱਟੀ ਹੈ ਠੀਕ ਹੋ ਗਿਆ ਮਾਸ਼ਾਅੱਲਾ ਪਾਇਆ ਮਾਸ਼ਾਅੱਲਾ ਝੋਟੀ ਨੂੰ ਹਵਾਨਾ ਤੇ ਥਾਂ ਤੇ ਗੁੱਲ ਇਹ ਤੁਸੀਂ ਵਿਖਾ ਰਹੇ ਨਾ ਕਿ ਜੇ ਕਿਸੇ ਪਾਸੇ ਮਾਜ ਛੁੜਕੀ ਹੋਈ ਤੇ ਮੁੜ ਗੱਲ ਕਰੋ ਸੋਹਣਾ ਸੋਹਣਾ ਅੰਬ ਵਾਂਗ ਖਾਣ ਲੱਗਾ ਵਿਖਾਣਾ ਸਾਡਾ ਮਕਸਦ ਹੈ ਤੇ ਅੱਗੇ ਪਰਖ ਦੋਸਤਾਂ ਨੇ ਆ ਬਟਨ ਵਿਖਾਓ ਆ ਬਟਨ ਵੀ ਲੱਗੇ ਤੇ ਪਿਓਰ ਨੀਨੀ ਦੇ 5 ਕਲਿਆਣ ਝੋਟੀ ਠੀਕ ਹੋ ਗਿਆ ਤੇ ਚੰਗੀ ਮਾਸ਼ਾਅੱਲਾ ਕਾਲੀ ਮੁਸ਼ਕੀ ਕੱਟੀ ਆਈ ਹੈ ਸਹੀ ਹੋ ਗਿਆ ਜੀ ਇਹ ਦੂਜਾ ਵਾਰਾ ਸੂਈ ਹੈ ਮਗਰ ਕੱਟੀ ਹੈ ਜੀ ਹਾਂ ਤੇ ਸੂਈ ਨੂੰ ਆਪਣਾ ਕਿੰਨੇ ਕੁ ਦਿਨ ਹੋ ਗਏ ਨਾ ਰਾਤ ਦੀ ਭਾਈ ਮਨਜ਼ੂਰ ਸੂਈ ਹੈ ਰਾਤ ਦੀ ਸੂਈ ਹੈ ਇਹ ਜੀ ਦੋਸਤਾਂ ਦੇ ਸਾਹਮਣੇ ਕੱਟੀ ਮਾਸ਼ਾਅੱਲਾ ਚੰਗਾ ਝੋਟੀ ਨੂੰ ਵੇਲ ਚੰਗੀ ਪੂਰੀ 5 ਕਲਿਆਣ ਬਿੱਲੀਆਂ ਅੱਖਾਂ ਬਿੱਲੀਆਂ ਪਸ਼ਮ ਗਿੱਟ ਗਿੱਟ ਵੇਲ ਕੱਦ ਬੁੱਤ ਪੁੱਠਾ ਵਜੂਦ ਚੰਗਾ ਝੋਟੀ ਨੂੰ ਅਸਲ ਪੁੱਠੇ ਨੇ ਮਾਰੇ ਨਾ ਭਾਈ ਮਨਜ਼ੂਰ ਜੀ ਚੰਗਾ ਮਾਸ਼ਾਅੱਲਾ ਪੁੱਠਾ ਲੱਗਾ ਹੋਇਆ ਝੋਟੀ ਨੂੰ ਜਿਵੇਂ ਬੜੀਆਂ ਮੱਝਾਂ ਵਾਲੇ ਕੱਢੀ ਦੀ ਮਾਲਕ ਸਹੀ ਹੋ ਗਿਆ ਜੀ ਤੇ ਕਿੰਨਾ ਬੋਲ ਆ ਜਿਹੜਾ ਚੁਆਈ ਕੀਤਾ ਜੀ ਓਕੇ ਭਾਈ ਮਨਜ਼ੂਰ ਜੀ ਚੁਆਈ ਕਰਾ ਕੇ ਬੱਚੇ ਨੂੰ ਬੱਚੇ ਸਮੇਤ ਇਹ ਥਲੇ ਵੀ 12-13 ਸਿਰ ਚਵਾ ਕੇ ਦਵਾਂਗਾ ਠੀਕ ਹੈ ਜਿਹੜਾ ਪੱਕਾ ਚਵਾਈ ਕਰਵਾ ਕੇ ਦੇਣਾ ਜੀ ਬੱਚੇ ਸਮੇਤ 12-13 ਸਿਰ ਚਵਾ ਕੇ ਦਵਾਂਗਾ ਭਾਈ ਮਨਜ਼ੂਰ ਰਾਤੀ ਸੂਈ ਥਣਾ ਦੀ ਸਾਫ ਹੈ ਜੀ ਥਣਾ ਦੀ ਸਾਫ ਸੁਥਰੀ ਚਵਾ ਪਸਮਾ ਛੱਟਾ ਫਾਰ ਆਰ ਬਸ ਓਕੇ ਜੀ ਕਲੀਅਰ ਭਾਈ ਮਨਜ਼ੂਰ ਕਲੀਅਰ ਸਹੀ ਹੋ ਗਿਆ ਜੀ ਦੱਸੋ ਜੀ ਕੀਮਤ ਇਹਦੇ ਕੀਮਤ ਭਾਈ ਮਨਜ਼ੂਰ ਇਹਦੇ ਮਕੂਲ ਚ ਰੁਪਿਆ 2,65,000 ਰੁਪਿਆ 2,65,000 ਕੀਮਤ ਕੋਈ ਨਹੀਂ ਅਲਹਮਦੁਲਿਲਾ ਪਿਆਰ ਮੁਹੱਬਤ ਕਰਕੇ ਗੱਲ ਫਾਈਨਲ ਵੀ ਕਰ ਦਿੱਤੀ 3000 ਚ ਭਾਈ ਮਨਜ਼ੂਰ ਛੱਡਣਾ 2,62,000 ਤੋਂ ਘੱਟ ਮੈਂ ਮੱਝ ਕੋਈ ਨਹੀਂ ਬਕਾ ਮਾਈ ਨੂੰ ਵੇਖ ਲਓ ਕੀਮਤ ਮੈਂ ਕੋਈ ਨਹੀਂ ਕੀਤੀ 2,62,000 ਰੁਪਿਆ ਮਜ਼ੀਦ ਕੋਈ ਆਇਆ ਦੋਸਤਾਂ ਦੇ ਨਾਲ ਮਾੜੀ ਮੋਟੀ ਹੋ ਜਾਏਗੀ ਜੀ ਕੋ ਦੀਦੀ ਜਾਂ ਵਕਤੀ ਤੌਰ ਹੋ ਜਾਏਗੀ ਜੀ ਹੋ ਬਾਕੀ ਮਾਸ਼ਾਅੱਲਾ ਝੋਟੀ ਗੁੱਡੀਆਂ ਵਰਗੀ ਸੋਹਣੀ ਮਗਰ ਕੱਟੀ ਕੀਮਤ ਕੋਈ ਨਹੀਂ ਅਲਹਮਦੁਲਿਲਾ ਇਲਾਕਾ ਫੇਰ ਲੈਣ ਅੱਜ ਕੀਮਤਾਂ ਨਾ ਹੱਸ ਮੇਰੀਆਂ ਸਹੀ ਹੋ ਗਿਆ ਜੀ ਬਾਕੀ ਮਾਸ਼ਾਅੱਲਾ ਥਣਾ ਦੀ ਬਿਲਕੁਲ ਥਣ ਸੋਹਣਾ ਮੁੱਠੀ ਬਾਰ ਹੈ ਕੱਟੀ ਮਗਰ ਦੂਜਾ ਵਾਰਾ ਸਹੀ ਹੈ ਮਨਜ਼ੂਰ ਅੱਜ ਤਰੋਕਾਂ 2.5 ਲੱਖ ਲੱਭੀ ਜਾਂਦੀਆਂ ਉਹ ਦੇ ਵੀ ਸ਼ਰਾਫ ਹੈ ਜੀ ਆ ਦਿਖਾਇਆ ਜੀ ਤਰੋਕਾਂ 2.5 ਲੱਖ ਲੱਭਦੀਆਂ ਪਈਆਂ ਭਾਈ ਮਨਜ਼ੂਰ ਸਹੀ ਹੋ ਗਿਆ ਜੀ ਚਲੋ ਅੱਲਾ ਪਾ ਖੈਰ ਕਰੇ ਲੈ ਆਓ ਜੀ ਅੱਗੇ ਜਾਨਵਰ ਜੀ ਅੱਗੇ ਚੌਥੇ ਨੰਬਰ ਤੇ ਜਾਨਵਰ ਦਿਖਾ ਰਹੇ ਜੀ ਮਦਰ ਭਾਈ ਭਾਈ ਮਨਜ਼ੂਰ ਚੌਥੇ ਨੰਬਰ ਤੇ ਝੋਟੀ ਪਹਿਲਾਂ ਸੂਆ ਸੂਈ ਹੋਈ ਆ ਮਗਰ ਇਹਦੇ ਕੱਟਾ ਠੀਕ ਹੈ ਅੱਜ 6-7 ਦਿਨ ਹੋ ਗਏ ਸੂਈ ਨੂੰ ਠੀਕ ਹੋ ਗਿਆ ਝੋਟੀ ਨੂੰ ਗੁੱਲ ਗੁੱਲ ਚੰਗਾ ਲੱਗਾ ਅੰਬ ਵਰਗਾ ਥਣ ਲੱਗਾ ਹੋਇਆ ਲੱਗੀ ਸਮਝ ਚੰਗਾ ਮਾਸ਼ਾਅੱਲਾ ਵਾਨਾ ਤੇ ਚੰਗਾ ਚੱਡਾ ਥੱਲੇ ਲੱਗਾ ਠੀਕ ਹੈ ਅਬ ਖਾਣਾ ਮਾੜਾ ਤਸੱਲੀਆਂ ਬਣਾਉਣ ਨੂੰ ਕਹਾਂਗੇ 10,00,000 ਦੀ ਮਾਜ ਜਿਨ੍ਹਾਂ ਦੀ ਥਣ 10,00,000 ਦੀ ਮਾਜ ਜਿਨ੍ਹਾਂ ਦੀ ਵਾਨਾ ਨਹੀਂ ਤੇ ਮੁੜ ਗੱਲ ਕਰੋ ਸਹੀ ਹੋ ਗਿਆ ਪਹਿਲਾ ਵਾਰਾ ਸੂਈ ਏ ਮਗਰ ਕੱਟਾ ਕੱਟਾ ਭਾਈ ਮਨਜ਼ੂਰ 5-7 ਦਿਨ ਸੂਈ ਨੂੰ ਹੋ ਗਏ ਨਾ ਜੀ ਹਾਂ ਕਿੰਨਾ ਬੋਲ ਆ ਜੀ ਦੋਹਾਂ ਟਾਪਾਂ ਦਾ ਆਦਰ ਮੋਕੇ ਭਾਈ ਮਨਜ਼ੂਰ ਬੱਚੇ ਨੂੰ ਛੱਡ ਕੇ 10-10 ਸਰ ਚਵਾ ਕੇ ਦੇ ਸਭੋਲਾ 10 ਕਿਲੋ ਗਰੰਟੀ ਨਾ ਕੜਦੀਆਂ 5 ਸਰ ਕੜਵੀ ਸਵੇਰ 5 ਸਰ ਸ਼ਾਮ ਇੱਕ ਥਣ ਬੱਚੇ ਨੂੰ ਪਲਾ ਕੇ ਜੀ ਇੱਕ ਥਣ ਬੱਚੇ ਨੂੰ ਪਲਾ ਕੇ ਭਾਈ ਮਨਜ਼ੂਰ ਸਹੀ ਹੋ ਗਿਆ ਤੇ 5 ਕਿਲੋ ਇੱਕ ਟਾਈਮ ਭਾਈ ਮਨਜ਼ੂਰ ਚੌਕੀ ਤੇ ਲਵੀ ਆ ਅੱਲਾ ਬੱਚੇ ਵਰਗੀ ਝੋਟੀ ਆ ਲਦੇ ਕੋਲ ਦੂਸਰਾ ਵਰਗੀ ਝੋਟੀ ਆ ਪਹਿਲਾਂ ਝੋਟੀ ਮਾਸ਼ਾਅੱਲਾ ਬਿਲਕੁਲ ਲਵੀ ਝੋਟੀ
ਤੇ 10 ਕਿਲੋ ਦੋਵਾਂ ਟਾਈਮਾਂ ਦਾ ਦੁੱਧ ਚੁਆਈ ਕਰਵਾ ਕੇ ਇੱਕ ਸਾਲ ਬੱਚੇ ਨੂੰ ਪਿਲਾ ਕੇ, ਕੱਟੀ ਦੀ ਮਾਲਕ ਆ ਬਰੀਕ ਸਿੰਘਣ ਝੋਟੀ ਅੱਲਾ ਦੇ ਗੁਣਾਂ ਦੀ ਓਕੇ ਜੀ, ਅੱਲਾ ਦੇ ਗੁਣਾਂ 12 13 ਸਿਰ ਦੁੱਧ ਦੇ ਨਾਲ ਝੋਟੀ ਆ। ਆ ਮਗਰ ਜੀ ਆਪਣਾ ਕੱਟਾ ਕੱਟਾ ਵੀ ਦੱਸਣ ਨੂੰ ਚਾਹਤ ਲੈ ਝੋਟੀ ਨੂੰ ਗੋਲ ਚੰਗਾ ਲੱਗਾ ਹੋਇਆ ਲੈ ਅੱਲਾ ਦੇ ਹੁਕਮਣਾ ਸਹੀ ਹੋ ਗਿਆ ਜੀ। ਬੋਲੋ ਕੀਮਤ ਬਈ ਮਾਤਾ ਜੀ, ਮੈਨੂੰ ਜਿਹੜੀ ਲੈ ਲੈਣੀ ਆ ਨਾ ਇੱਕ ਭਰਾਵਾਂ ਨੂੰ ਤੋਹਫਾ ਅੱਜ ਲੱਗੀ ਸਮਝ ਜੀ। ਕੀਮਤ ਦੀ ਕੋਈ ਰੁਪਿਆ 2,40,000 2,40,000 ਤੇ ਗੱਲ ਕਰ ਫਾਈਨਲ ਜੀ ਇੱਕ ਹੀ ਫਾਈਨਲ ਬਈ ਮੈਨੂੰ 5 ਛੱਡ ਕੇ 35 ਝੋਟੀ ਪਰ ਮੁੱਲ ਕੋਈ ਨਹੀਂ ਝੋਟੀ ਨੂੰ ਮਜ਼ੀਦ ਆਇਆ ਦੋਸਤਾਂ ਦੇ ਨਾਲ ਉਹ ਹੋ ਜਾਏਗੀ ਮਾੜੀ ਮੋਟੀ ਜੀ। ਲੈ ਆਓ ਅੱਗੇ ਜਾਨਵਰ ਜੀ, ਅੱਗੇ ਆ 5ਵੇਂ ਨੰਬਰ ਤੇ ਜਾਨਵਰ ਦਿਖਾ ਮੈਂ ਤੁਹਾਨੂੰ 5ਵੇਂ ਨੰਬਰ ਤੇ ਵੀ ਇਹ ਸੁਭਾ ਜ਼ਾਨ ਟਾਈਮ ਸੂਈ ਝੋਟੀ ਠੀਕ ਹੋ ਗਿਆ ਜੀ, ਮਗਰੇ ਦੇ ਕੱਟੀ ਲੱਗੀ ਸਮਝ ਤੇ ਬਕਾਇਆ ਜੋ ਝੋਟੀ ਰੁਕੜੇ ਨਾ ਮਾਸ ਦੇ ਮੋੜ ਗੱਲ ਕਰਿਓ ਆ ਬੋਲਾ ਬੋਲਾ ਕੱਢੇ ਹੋਇਆ ਇਹ ਕੁਝ ਵੀ ਨਹੀਂ ਹਵਾਨਾ ਹੁਣਾ ਦੇ ਕੋਈ ਨਹੀਂਗਾ ਲੱਗੀ ਸਮਝ ਬੋਲੇ ਛੋੜੇ ਕੱਢੇ ਹੋਏ ਝੋਟੀ ਦੇ ਠੀਕ ਹੈ ਤੇ ਜੇ ਅੱਲਾ ਦੇ ਕੋਲੇ ਭਰਾ ਵੇਖਣਗੇ ਤਾਂ ਤਸੱਲੀ ਕਰਨਗੇ ਠੀਕ ਹੈ। ਲੱਗੀ ਸਮਝ ਪਹਿਲਾਂ ਸੂਆ ਝੋਟੀ ਸੂਈ ਹੈ ਜੀ ਸੁਭਾ ਜ਼ਾਨ ਟਾਈਮ ਦੀ ਇੱਕ ਹੋਰ ਹੀ ਮਾਂ ਤੇ ਕੈਮਰਾ ਮਾਰ ਧੀ ਤੇ ਵੀ ਕੈਮਰਾ ਮਾਰ ਜੇ ਇੱਕ ਕਤਰੀ ਜਿੰਨਾ ਫਰਕ ਹੋ ਜਾਵੇ ਮਗਰ ਕੱਟੀ ਕੱਟੀ ਮਗਰ ਹੈ ਜੀ ਤੇ ਪਹਿਲਾ ਵਾਰਾ ਸੂਈ ਹੈ ਤੇ ਸੂਈ ਰਾਤ ਮਤਲਬ ਜਾਨ ਟਾਈਮ ਤੇ ਲਗਭਗ ਦੂਸਰਾ ਦਿਨ ਆਪਣਾ ਫਸਟ ਟਾਈਮ ਸੂਈ ਕਰ ਫਸਟ ਟਾਈਮ ਹੀ ਮਤਲਬ ਇੱਕ ਦਿਨ ਹੀ ਹੈ ਸੂਈ ਨੂੰ ਸਹੀ ਹੋ ਗਿਆ ਜੀ ਤੇ ਬਾਕੀ ਕਿਵੇਂ ਬੋਲਾ ਛੋਲਾ ਕੱਢਿਆ ਜਾਂਦਾ ਹੈ ਭਾਈ ਮੈਂ ਦੂਜੇ ਦਾ ਝੋਟੀ ਕੋਈ 8-9 ਸਰ ਕੱਢਿਆ ਲੱਗੀ ਸਮਝ ਤੇ ਬਕਾਇਆ ਗੁੱਲ ਝੋਟੀ ਨੂੰ ਵਿਖਾਈ ਦੋ ਤਸੱਲੀ ਨਾ ਹਵਾਨਾ ਗੁੱਲ ਤੇ ਹਵਾਨ ਬਕਾਇਆ ਨਾ ਖਾਣ ਦੀ ਗੱਠ ਗੜ ਫਾਲ ਤੇ ਲਾਤੂ ਵਾਲਾ ਸੋਹਣਾ ਥਾਂ ਝੋਟੀ ਲੱਗਾ ਹੋਇਆ ਚੁਆਪ ਅਸਮਾ ਬਿਲਕੁਲ ਕਲੀਅਰ ਹੈ ਜੀ ਚੁਆਪ ਅਸਮਾ ਕਲੀਅਰ ਬਕਾ ਮੁੰਡਾ ਨਾਰ ਖੜਦਾ ਜੇ ਝੋਟੀ ਨੂੰ ਮੁੰਡੇ ਦੇ ਸਿਰ ਚ ਨਾ ਕਤ ਨਹੀਂ ਤੇ ਮੁੜ ਗੱਲ ਕਰੋ ਕੁੱਲੇ ਕਰਕੇ ਟੁਰਨ ਦਿਓ ਜੀ ਇੱਧਰ ਭਾਈ ਮਨਦੂਰ ਜੀ ਬੱਚਾ ਕੇ ਲੈ ਇੱਧਰ ਕੈਮਰਾ ਮਾੜਾ ਇੱਧਰ ਮਾਰਨਾ ਮਾੜਾ ਕਰ ਦਿਓ ਭਾਈ ਝੋਟੀ ਨੂੰ ਤਸੱਲੀ ਨਾਲ ਵਿਖਾਓ ਜੇ ਅੱਲਾ ਦੇ ਹੁਕਮ ਨਾਲ ਕੋਈ ਦਰਸ਼ਨ ਵਾਲੀ ਸ਼ਾਹ ਨਹੀਂ ਆ ਤਾਂ ਫਿਰ ਗੱਲ ਕਰੋ ਤੇ ਕਾਲੀ ਮੁਸ਼ਕੀ ਮਾਂ ਵੀ ਤੇ ਕਾਲੀ ਮੁਸ਼ਕੀ ਸੀ ਕਿੰਨਾ ਬੋਲਾ ਦੱਸਿਆ ਜੇ ਜਿਹੜਾ ਕੱਢਿਆ ਜੇ 8-9 ਸਰ ਭਾਈ ਮਨਸੂਰ ਬੋਲਾ ਨਿਕਲਿਆ ਫਿਰ ਸਹੀ ਹੋ ਗਿਆ ਸਾਫ ਝੋਟੀ ਕੀਤੀ ਹੋਈ ਲੱਗੀ ਪਹਿਲਾਂ ਸੂਈ ਮਗਰ ਕੱਟੀ ਸਵੇਰ ਸੂਈ ਤੇ 8-9 ਸਰ ਬੋਲਾ ਚੁਆਪ ਅਸਮਾ ਕਲੀਅਰ ਬੋਲੋ ਜੀ ਕੀਮਤ ਕੀਮਤ ਭਾਈ ਮਨਸੂਰ ਉਹ ਕਰਸਾ ਜੀ ਬਲਕਿ ਕੀਮਤ ਮੈਂ ਕਰਨੀ ਕੋਈ ਕਿਉਂਕਿ ਝੋਟੀ ਜੇ ਸੂਈ ਆ ਹੁਣ ਜੀ ਅਜੇ ਝੋਟੀ ਨਾ ਇੱਕ ਵਾਰੀ ਬੁੱਝੀ ਹੋਈ ਆ ਅੱਲਾ ਦੇ ਕੋਲ ਜਿਹੜੇ ਕਿਸੇ ਭਰਾ ਨੂੰ ਆ ਗਈ ਪਸੰਦ ਤੇ ਲਵੇ ਲੈ ਨਾ ਪਸੰਦ ਆਵੇ ਇਨਸ਼ਾਅੱਲਾ ਨੈਕਸਟ ਟਾਈਮ ਅਗਲੀ ਵੀਡੀਓ ਤੈਨੂੰ ਤਿਆਰ ਕਰਤਾ ਸੈੱਟ ਕਰਕੇ ਤਿਆਰ ਕਰਕੇ ਸੈੱਟ ਕਰਕੇ ਜੋ ਝੋਟੀ ਵਾਲੇ ਲੱਕਾ ਲੱਗਾ ਵੇਖੋ ਨਾ ਜੀ ਤੇ ਬਕਾਇਆ ਜੀ ਦਰਸ਼ਨਾਂ ਵਾਲੀ ਹੈ ਜੇ ਕਿਸੇ ਪਾਸੇ ਕਮੀ ਹੈ ਤਾਂ ਮੈਨੂੰ ਇਹ ਦੱਸਦਾ ਛੱਡੋ ਕਿ ਮਦਰ ਇਸ ਵਾਰ ਝੋਟੀ ਥੁੜਕੀ ਹੋਈ ਆ ਸਹੀ ਹੋ ਗਿਆ ਜੀ ਚਲੋ ਅੱਲਾ ਬਾ ਖੈਰ ਕਰੇ ਇਹ ਜਿਹੜੇ ਦੋਸਤ ਨੇ ਕਿਸੇ ਨੂੰ ਹਾਂ ਇੱਕ ਹੋਰ ਹੈ ਕੋ ਭਰਾ ਕਹਿੰਦਾ ਪਹਿਲਾਂ 20 ਦੁੱਧ ਨਹੀਂ ਹੁੰਦੀ ਮੇਰੇ ਜਲੰਦ ਮੇਲਾ 20 ਦੁੱਧ ਦੀ ਗਾਰੰਟੀ ਹੋਏਗੀ ਇੱਥੇ ਦਿਓ ਚਲੋ ਅੱਲਾ ਪਾ ਖੈਰ ਕਰੇ ਉਹ ਤੇ ਦੁੱਧ ਪੁੱਤਰ ਨਸੀਬ ਨਾਲ ਉਹ ਭਾਈ ਮੈਨੂੰ ਨਸੀਬ ਨਾ ਹੈ ਲੇਕਿਨ ਸ਼ਾਹ ਨੂੰ ਵੇਖ ਕੇ ਸੁਰ ਲਾ ਜਾਂਦੀ ਕਿ ਸ਼ਾਹ ਕਿੰਨੇ ਪਾਣੀ ਚੋਗੀ ਚਲੋ ਦੋਸਤਾਂ ਨੂੰ ਜਿਹਨੂੰ ਪਸੰਦ ਆਵੇ ਤੇ ਉਹਨਾਂ ਨਾਲ ਰੇਟ ਦੀ ਗੱਲ ਹੋ ਜਾਏਗੀ ਲੈ ਆਓ ਜੀ ਅੱਗੇ ਜਾਨਵਰ ਜੀ ਐਂਡ ਤੇ ਜੋੜਾ ਗਾਵਾਂ ਦਾ ਦਿਖਾ ਰਹੇ ਜੀ ਮਦਰ ਭਾਈ ਇਹਨਾਂ ਦੀ ਦੱਸੋ ਗਾਵਾਂ ਸੁਈਆਂ ਜਾਂ ਤਰੋਕੜਾਂ ਲੱਗੀ ਸਮਝ ਖੰਗੜਾ ਤੋਕੜਾ ਗਾਵਾਂ ਦੋਸਤਾਂ ਨੇ ਫਰਮਾਇਸ਼ ਕੀਤੀ ਕਿ ਤੁਹਾਨੂੰ ਤੋਕੜ ਜਾਨਵਰ ਵੀ ਦਿਖਾਓ ਜੀ ਜੀ ਹਾਂ ਤੇ ਸੁਈਆਂ ਨੂੰ ਕੋ ਹੋ ਗਏ ਭਾਈ ਬੰਦੂ 7-7-8 ਮਹੀਨੇ ਲੱਗੀ ਸਮਝ ਠੀਕ ਹੈ 8 ਮਹੀਨੇ ਸੁਈਆਂ ਨੂੰ ਹੋ ਗਏ ਲੱਗੀ ਸਮਝ ਹੋਰ ਬਿਲਕੁਲ ਇੱਕ ਵਟਿਆ ਦੋ ਤਫਾਰਕ ਵਰਗੀਆਂ ਲੱਗੀ ਸਮਝ ਕਿੰਨਾ ਕਿੰਨਾ 5-5 ਕਿਲੋ ਦੁੱਧ ਲੱਗੀ ਸਮਝ 5-5 ਕਿਲੋ ਦੋਵਾਂ ਦੇ ਕੋਲ ਹੈ ਇਸ ਟਾਈਮ ਜੀ ਜੀ ਹਾਂ ਤੇ ਕਿਵੇਂ ਚੁਆਈ ਚੁਆਈ ਕਰਦੇ ਜੀ ਭਾਈ ਭਾਈ ਮੰਨੂ ਜਿਵੇਂ ਖੜੀਆਂ ਥਾਪੀ ਮਾਰ ਕੇ ਥੱਲੇ ਬਹਿ ਜਾਓ ਬਾੜੇ ਤੇ ਬਾੜੇ ਤੇ ਕੋਈ ਦਿੱਕਤ ਨਹੀਂ ਲੋੜ ਨਹੀਂ ਥਾਪੀ ਦੀ ਸਹੀ ਹੋ ਗਿਆ ਬਕਾਇਆ ਮਸ਼ਲਾ ਚੰਗੀ ਨਸਲ ਜ਼ਾਤ ਵਾਲੀਆਂ ਕੱਦ ਬੋਤ ਵਾਲੀਆਂ ਲੱਗੀ ਕੋਈ ਟੀਕਾ ਸ਼ੀਕਾ ਕੋਈ ਟੀਕਾ ਸ਼ੀਕਾ ਦੇ ਚੰਗੇ ਨਾਮੀ ਗ੍ਰਾਮੀ ਅੱਲਾ ਦੇ ਕੋਲ ਗਾਵਾਂ ਇੱਕ ਵਾਰੀ ਰੁਲੀਆਂ ਹੋਈਆਂ ਲੱਗੀ ਸਮਝ ਜੀ ਤੇ ਆ ਵੇਖੋ ਸੀਲ ਸਾਊ ਹੈ ਦੇਖ ਲੋ ਟੋਕੜ ਹੋ ਗਏ ਸਹੀ ਹੋ ਗਿਆ ਜੀ 5 ਕਿਲੋ ਦੋਵਾਂ ਟਾਈਮਾਂ ਦਾ 2.5 ਕਿਲੋ ਸਵੇਰ ਤੇ 2.5 ਕਿਲੋ ਸ਼ਾਮ ਤੇ ਭਰਾ ਨੂੰ ਖਰਾਕ ਪਾ ਦੇਗਾ ਵੰਡਾ ਵੰਡਾ ਫੀਡ ਪਾ ਦੇਗਾ ਵੱਧ ਵੀ ਜਾਣਗੇ ਥਾਪੀ ਤੇ ਬਹਿ ਕੇ ਜਿਵੇਂ ਮਰਜ਼ੀ ਥੱਲੇ ਚੁਆਈ ਕੀਤੀ ਜਾਓ ਜੀ ਬਕਾਇਆ ਕੱਦ ਬੁੱਤ ਗਾਵਾਂ ਨੂੰ ਚੰਗੇ ਆ ਸੀਲ ਸਾਊ ਨਸਲ ਜ਼ਾਤ ਵਾਲੀਆਂ ਗਾਵਾਂ
ਦੋਸਤ ਖੁਦ ਵੀ ਜਾਣਦੇ ਨੇ ਇਸ ਚੀਜ਼ ਨੂੰ ਕਿ ਉੱਥੇ ਨਾ ਤਾਂ ਕੋਈ ਨੀਲਾ ਜਿਨ ਵਾਪਾ ਸਾਵਾ ਪਠਾਣ ਨੇ ਇਹ ਮੈਂ ਅਗਲੀ ਗੱਲ ਵੀ ਦੱਸ ਦਵਾਂ ਜੀ ਗਾਵਾਂ ਜਦੋਂ ਵਕੀਲ ਸਾਹਿਬ ਖਰੀਦੀਆਂ ਸੀਆਂ ਜੀ ਐਡੀਆਂ ਗਾਂ ਹਨ ਸਾਹਮਣੇ ਵਿਖਾ ਰਹੇ ਆ ਇਸ ਗਾਂ ਥੱਲੇ 3 ਲੀਟਰ ਦੁੱਧ ਸੀਗਾ ਇਹ ਉਹਨਾਂ ਨੇ ਦੱਸਿਆ ਜੋੜਾ ਉਹਨਾਂ ਨੇ 4.5 ਦਿਆ 9 ਲੱਖ ਦਾ ਜੋੜਾ 9 ਲੱਖ ਦਾ ਜੋੜਾ ਆਰਫ ਵਾਲੇ ਚ ਲਿਆ ਉਹਨਾਂ ਨੇ ਆਰਫ ਵਾਲੇ ਚ ਉਹਨਾਂ ਨੇ ਖਰੀਦਿਆ ਸੀ 4.5 ਲੱਖ ਦੀ ਇੱਕ ਗਾਂ ਤੇ 9 ਲੱਖ ਦਾ ਜੋੜਾ ਅੱਜ ਤੋਂ ਤਕਰੀਬਨ ਉਦੋਂ ਤਾਜ਼ਾ ਸੂਈਆਂ ਸਨ ਤੇ 25 ਤੋਂ 30 ਲੀਟਰ ਜਿਹੜਾ ਨਾ ਚੁਆਈ ਕਰਵਾ ਕੇ ਗਾਂ 30 ਦਿੰਦੀ ਰਹੀ ਉਹ 27-28 ਤੋਂ ਦਿੰਦੀ ਰਹੀ ਆ ਬੜੀਆਂ ਨਾਮੀ ਗਰਾਂ 25 ਤੋਂ 30 ਦੇ ਦਰਮਿਆਨ ਤੇ ਗਾਵਾਂ ਇਹ ਜ਼ਿਆਦਾਤਰ ਜਿਹੜੇ ਦੋਸਤ ਇਸ ਸਾਈਡ ਦੇ ਉਹ ਸਮਝਦੇ ਨੇ ਕੋਟਲੀ ਆਜ਼ਾਦ ਕਸ਼ਮੀਰ ਉਹਨਾਂ ਖੂਹੀ ਰੱਟਾ ਉਹਨਾਂ ਦੀ ਜਗ੍ਹਾ ਜਿੱਥੇ ਨਾ ਕੋਈ ਨੀਲਾ ਪੱਠਾ ਤੇ ਤੂੜੀ ਵੀ ਮਿਲਦੀ ਹੈ ਕਿ ਸਮਝ ਲਓ ਜਿਵੇਂ ਬੰਦੇ ਨੂੰ ਕੋਈ ਇੱਕ ਰੋਜ਼ਾ ਰੱਖ ਕੇ ਸਵੇਰ ਸ਼ਾਮ ਨਹੀਂ ਜਾਏ ਖੁਰਾਕ ਮਿਲੀ ਦੀ ਜਿਵੇਂ ਨਹੀਂ ਆਏ ਆਪਣੇ ਅਲਹਮਦੁਲਿਲਾ ਡੰਗਰ ਪਾਣੀ ਪੀ ਲਵੇ ਨਾ ਖੁੱਲਾ ਤੇ ਖੁਸ਼ ਹੁੰਦਾ ਉਹਨਾਂ ਦੇ ਵਿੱਚ ਇੰਨਾ ਸਾਰਾ ਪਾਣੀ ਵੀ ਪੂਰਾ ਨਹੀਂ ਪਾਣੀ ਵੀ ਉੱਥੇ ਸਮਝ ਲਓ ਕਿ ਮੁੱਲਦਾ ਤੇ ਦੂਸਰੇ ਨੰਬਰ ਤੇ ਮੇਨ ਚੀਜ਼ ਹੈ ਕਿ ਉੱਥੇ ਚਰਾਈ ਵਾਸਤੇ ਜਾਨਵਰ ਪਹਾੜੀਆਂ ਛੱਡ ਦਿੰਦੇ ਹਨ ਆਪਣੇ ਆਪ ਹੀ ਜੋ ਰਿਜ਼ਕ ਨਸੀਬ ਲੱਭ ਕੇ ਲੈ ਆਏ ਹੁਣ ਆਈਆਂ ਯਕੀਨ ਕਰੋ ਦੋ ਤਰ੍ਹਾਂ ਦੇ ਹੋਏ ਤੇ ਪਰ ਗਾਵਾਂ ਦੋ ਤਰ੍ਹਾਂ ਦੇ ਰੰਗ ਪਰਲੇ ਆ ਲੱਗੀ ਚਲੋ ਅੱਲਾ ਪਾਕ ਖੈਰ ਕਰੇ ਜੀ ਇਹ ਦੂਜਣਾ ਸੂਈਆਂ ਹੋਈਆਂ ਸਨ ਤੇ ਅੱਗੇ ਤੀਜਣਾ ਹੁਣ ਸੂਣੀ ਆ ਜੀ ਆ ਬਿਲਕੁਲ ਤੀਸਰਾ ਸੂਆ ਨਾ ਤੀਸਰਾ ਸੂਆ ਸੂਣਾ ਤੇ ਮੂੰਹ ਦੀਆਂ ਵੀ ਵੇਖਣ ਬਿਲਕੁਲ ਲਵੀਆਂ ਵੱਸੀਆਂ ਨਾ ਜੇ ਅਗਰ ਦੋਸਤ ਆ ਕਿੰਨਾ ਬੁੱਢੀਆਂ ਨਹੀਂ ਭਾਈ ਮਨਜ਼ੂਰ ਚੋਗੀਆਂ ਛਕੀਆਂ ਸਿਰਫ ਕਮਜ਼ੋਰੀ ਦੀ ਵਜ੍ਹਾ ਤੋਂ ਇਸਾਂ ਤੇ ਜਿਹੜਾ ਦੋਸਤ ਇਹਨਾਂ ਤੇ ਫੀਡ ਸ਼ੀਟ ਖੁਰਾਕ ਸ਼ਰਾਕ ਪਾਉਂਦਾ ਤੇ 2 ਮਹੀਨਿਆਂ ਦੇ ਵਿੱਚ ਐਨ ਟਣਾ ਟਣ ਸੈੱਟ ਹੋ ਜਾਣੇ ਬਹਰਹਾਲ ਅੱਲਾ ਪਾਕ ਖੈਰ ਕਰੇ ਬੋਲੋ ਜੀ ਕੀਮਤ ਆ ਦੇਣੇ ਕੀਮਤ ਭਾਈ ਮਨਜ਼ੂਰਾਂ ਦੀ ਮਕੂਲ ਜੀ ਕਰਨੀ ਹੈ ਲੱਗੀ ਸਮਝ ਜੀ ਜਿਹੜੀ ਲੈ ਲੈਣੀ ਹੈ ਨਾ ਹਾਂ ਜੀ ਰੁਪਿਆ 3,20,000 ਰੁਪਏ ਜੋੜੇ ਦਾ ਕੀਮਤ ਕੋਈ ਨੀ ਫ੍ਰੀ ਦੇ ਵਿੱਚ ਤਿਆਰ ਹੋਈ ਹੋਈ ਇੱਕ ਗਾਂ ਅੱਲਾ ਮੇਰੇ ਦੋ ਕਰਨਾ 4 ਲੱਖ ਤੋਂ ਸਾਡੇ 4 ਲੱਖ ਇੱਕ ਹੋਰ ਭਰਾਵਾਂ ਵਾਸਤੇ ਚੱਲਣਾ ਜੀ ਗਾਵਾਂ ਕਰਨ ਤਿਆਰ ਜੀ 5-5 ਲੱਖ ਦੀ ਗਾਂ ਮੇਰੀ ਜੇ ਤਿਆਰ ਕਰਨ ਸਹੀ ਹੋ ਗਿਆ ਜੀ ਜਿਵੇਂ ਤਿਆਰ ਕਰਨ ਦਾ ਹੱਕ ਹੁੰਦਾ ਜੀ ਠੀਕ ਹੈ ਤੇ ਕੀ ਪਿਆਰ ਮੁਹੱਬਤ ਹੈ ਦੱਸੋ ਹਵੇ ਮੈਨੂੰ ਗੰਜਾਇਸ਼ ਕੋਈ ਨਹੀਂ ਕੋ ਪਿਆਰ ਮੁਹੱਬਤ ਅੱਜ ਬੋਲਣ ਵਾਲੀ ਗੰਜਾਇਸ਼ ਕੋਈ ਯਕੀਨ ਕਰ 3,20,000 ਦੇ ਵਿੱਚ 10 ਕਿਲੋ ਦੁੱਧ ਤੇ 2 ਗਾਵਾਂ ਜੀ ਆ ਚਲੋ ਕੋ ਪਿਆਰ ਮੁਹੱਬਤ ਕਰ ਛੱਡੋ ਵਿੱਚੋ ਜੀ ਪਿਆਰ ਮੁਹੱਬਤ ਰੁਪਿਆ 5-5 ਹਜ਼ਾਰ ਚ ਕਰਦੇ ਸਭ 2,55,000 1,55,000 ਕੋ ਪਿਆਰ ਮੁਹੱਬਤ 5 ਜੀ ਜੀ ਕਰ ਕੇ ਕੋਈ ਇੱਕ ਗੱਲ ਕਰ ਛੱਡੋ ਇੱਕ ਹੀ ਗੱਲ ਕਰੋ ਜੀ 1.5-1.5 ਲੱਖ ਜੀ ਠੀਕ ਹੈ ਜਾਨਵਰ ਦਿਖਾ ਦਿੱਤੇ ਜਿਹੜੇ ਦੋਸਤ ਨੂੰ ਪਸੰਦ ਹੋ ਰਾਬਤਾ ਕਰਕੇ ਖਰੀਦ ਸਕਦਾ ਅਗਲੀ ਵੀਡੀਓ ਤੱਕ ਦੇ ਇਜਾਜ਼ਤ ਅੱਲਾ ਹਾਫਿਜ਼।